परम सम्मान योग इस संयुक्त किसान मोर्चे अंदर हाजरी भर रहे समूह ही माई भाई बजुर्ग वीर अते आगू सहबान गुरु फतेह दी सांझ करिए जी। वाहेगुरु जी का खालसा वाहेगुरु जी की फतेह। अज दे ए विशेष समागम जिथे साहिब श्री गुरु ग्रंथ साहिब महाराज सच्चे पातशाह जी दे पावन पवित्र संपूर्णता दिवस नूं मुख रखदे होए करवाए जा रहे हन, उस दे नाल द्वापर युग दे अवतार श्री कृष्ण जी दी याद अंदर अज दा ए विशेष समागम जो है करनाल तों साडे सत्कारयोग बीबी अनुराधा भार्गव उन्हां दे वल्लों इस स्टेज दे उत्ते जो है वह करवाया जा रहा है। सो आप जी ने अमृतमई गुरबाणी कीर्तन गुरमुख प्यारियां पासों श्रवण कीता है। साहिब श्री गुरु ग्रंथ साहिब महाराज सच्चे पातशाह जिन्हां दे बाबत भट्ट साहिबान अपनी बाणी अंदर बख्शिश करते हैं कि यह जो राज है सतगुर का दसा ही पातशाहियां दी जोत साहिब श्री गुरु ग्रंथ साहिब महाराज भट्ट साहबान अपनी बाणी अंदर कथन करते हैं सत युग तै माण्यो छल्यो बल बावन पायो। हे गुरु नानक सत युग दे विच भी तुसी ही बावन रूप धारण करके ते जो बल राजे नू छलना कीता भाव सतगुर दे सत युग दे विच भी तुहाडी ही सत्ता है तुहाडा ही राज है। त्रेता तै माण्यो राम रघुवंश कहायो ते त्रेते युग दे विच भी तुहाडी ही सत्ता है तुहाडा ही राज है। श्री रामचंद्र जी दे रूप अंदर तुसी दुनिया दे उत्ते जुल्म दा टाकरा करन वास्ते ज्ञान देन वास्ते अवतरत होए द्वापर कृष्ण मुरार कंस किरतारथ कियो अते द्वापर युग दे विच तुसी कृष्ण रूप हो करके ते दुनिया दा कल्याण कीता है दुनिया नू कृतार्थ कीता है। जिस जिस तरह दा समा सी उस तरीके दे नाल परमेश्वर जो है संसार दे उत्ते अवतरित हुंदे रहे किसे ना किसे रूप अंदर द्वापर युग दे अंदर कृष्ण रूप हो करके दुनिया दा कल्याण कीता। द्वापर युग दे विच कृष्ण जी नूं उस वक्त दे अवतारी पुरश करके जो है वह जाणिया गया याद कीता गया ते अगे चल के फिर भट्ट साहबान कहिंदे हन कलयुग प्रमाण नानक गुर अंगद अमर कहायो के कलयुग दे प्रमाणीक जो गुरु गुरु नानक देव महाराज सच्चे पातशाह ये भी परमेश्वर स्वरूप चारे युगां दे विच परमात्मा दा रूप हो करके ते दुनिया दे उत्ते इंसाफ ते जो दया है धर्म है जुल्म दे खिलाफ लड़न दे वास्ते जूझण दे वास्ते परमेश्वर ने अपने अवतार संसार ते भेजना कीते हन। ते नाल ही सतगुरु जी ने भट्ट साहबान ये भी बख्शिश करते हैं कलयुग प्रमाण नानक गुर अंगद अमर कहायो सतगुर राज अबचल अटल आदि पुरख फुरमायो। देखो जदों सतयुग का
ਸਮਾਂ ਸੀ ਉਦੋਂ 52 ਰੂਪ ਹੋ ਕਰਕੇ ਪਰਮੇਸ਼ਵਰ ਨੇ ਦੁਨੀਆਂ ਦੀ ਕਲਿਆਣ ਕੀਤੀ। ਤ੍ਰੇਤਾ ਆਇਆ ਸ਼੍ਰੀ ਰਾਮ ਚੰਦਰ ਜੀ ਦੇ ਰੂਪ ਅੰਦਰ, ਦੁਆਪਰ ਆਇਆ ਕ੍ਰਿਸ਼ਨ ਜੀ ਦੇ ਰੂਪ ਅੰਦਰ। ਹੁਣ ਕਲਯੁੱਗ ਦਾ ਸਮਾਂ ਹੈ ਤੇ ਕਲਯੁੱਗ ਦੇ ਸਮੇਂ ਅੰਦਰ ਜਦੋਂ ਦੁਨੀਆਂ ਤੇ ਭੀੜ ਬਣੀ, ਜਦੋਂ ਧਰਮ ਦੇ ਉੱਤੇ ਵਿਪਤਾ ਬਣੀ, ਭੀੜ ਬਣੀ, ਤੇ ਉਸ ਸਮੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨੌਵੀਂ ਜੋਤ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਬਾਬਤ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ ਕਿ ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂੰ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਕਹਿਣ ਤੋਂ ਭਾਵ ਕੀ ਹੈ? ਕਹਿਣ ਤੋਂ ਭਾਵ ਕਿ ਜਿਵੇਂ ਜਿਵੇਂ ਸਮਾਂ ਬਦਲਦਾ ਹੈ, ਪਰਮੇਸ਼ਵਰ ਉਸੇ ਉਸੇ ਅਨੁਸਾਰ ਉਸੇ ਸਮੇਂ ਦੀ ਲੋੜ ਮੁਤਾਬਕ ਜੋ ਆਪਣਾ ਸੱਤਾ ਹੈ, ਰਾਜ ਹੈ, ਉਹਦੇ ਵਿੱਚ ਪਰਿਵਰਤਨ ਕਰਦਾ ਆਇਆ ਹੈ। ਜਿਵੇਂ ਰੁੱਤ ਬਦਲਦੀ ਹੈ ਤੇ ਰੁੱਤ ਦੇ ਨਾਲ ਤੁਸੀਂ ਦੇਖੋ ਕੁਦਰਤ ਦਾ ਸਵਰੂਪ ਵੀ ਬਦਲ ਜਾਂਦਾ ਹੈ। ਸਤਯੁਗ ਸੱਤ, ਤ੍ਰੇਤਾ ਜਗੀ, ਦੁਆਪਰ ਪੂਜਾ ਚਾਰ, ਤਿੰਨੋਂ ਯੁਗ ਤਿੰਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਕਲਯੁਗ ਦੇ ਵਿੱਚ ਜਿਹੜਾ ਮਨੁੱਖ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਬੈਠੇ ਬੈਠੇ ਤੁਸੀਂ ਇਸ ਕਿਸਾਨ ਅੰਦੋਲਨ ਦੇ ਵਿੱਚ ਜਦੋਂ ਪਰਮੇਸ਼ਵਰ ਨੂੰ ਯਾਦ ਰੱਖਦੇ ਹੋ, ਉਹਦਾ ਸਿਮਰਨ ਕਰਦੇ ਹੋ, ਇਹ ਸਭ ਤੋਂ ਵੱਡੀ ਭਗਤੀ ਹੈ। ਸਭ ਤੋਂ ਵੱਡੀ ਭਗਤੀ ਹੈ ਕਲਯੁਗ ਦੇ ਅੰਦਰ ਸਿਰਫ ਅਤੇ ਸਿਰਫ ਪਰਮਾਤਮਾ ਦਾ ਨਾਮ ਸਿਮਰਨ ਕਰਨਾ। ਕਿਸੇ ਵੀ ਰੂਪ ਅੰਦਰ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਏ, ਕਿਸੇ ਵੀ ਰੂਪ ਅੰਦਰ ਪਰਮਾਤਮਾ ਨੂੰ ਕੋਈ ਸਿਮਰ ਸਕਦਾ ਹੈ। ਜਿਹੜੇ ਕ੍ਰਿਸ਼ਨ ਜੀ ਦੇ ਅਨੁਯਾਈ ਹਨ ਉਹਨਾਂ ਦਾ ਨਾਮ ਗੋਬਿੰਦ ਕਰਕੇ ਸਿਮਰ ਸਕਦੇ ਹਨ, ਮੁਕੰਦ ਕਰਕੇ ਸਿਮਰ ਸਕਦੇ ਹਨ, ਨਾਰਾਇਣ ਕਰਕੇ ਸਿਮਰ ਸਕਦੇ ਹਨ। ਜਿਹੜੇ ਗੁਰਮਤ ਦੇ ਅਨੁਯਾਈ ਹਨ, ਗੁਰੂ ਨਾਨਕ ਸਾਹਿਬ ਜੀ ਦੇ ਗੁਰਸਿੱਖ ਹਨ, ਉਹ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹਨ, ਮੂਲ ਮੰਤਰ ਦਾ ਜਾਪ ਕਰਦੇ ਹਨ, ਬਾਣੀ ਦਾ ਜਾਪ ਕਰਦੇ ਹਨ। ਸੋ ਕਹਿਣ ਤੋਂ ਭਾਵ ਚਾਰ ਯੁੱਗ ਦੁਨੀਆਂ ਨੇ ਦੇਖੇ ਹਨ। ਚਾਰ ਯੁੱਗਾਂ ਨੂੰ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਤੇ ਹਰ ਇੱਕ ਯੁੱਗ ਦੇ ਅੰਦਰ ਪਰਮਾਤਮਾ ਨੇ ਆਪਣੀ ਸੱਤਾ ਦੁਨੀਆਂ ਦੇ ਉੱਤੇ ਕਾਇਮ ਰੱਖੀ ਹੈ। ਵੱਡੇ ਵੱਡੇ ਹੰਕਾਰੀ ਇਸ ਸੰਸਾਰ ਤੇ ਆਏ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਪਰਮਾਤਮਾ ਨਹੀਂ ਹੈ। ਹਰਨਾਕਸ਼ ਨੂੰ ਵੀ ਇਸ ਗੱਲ ਦਾ ਭਰਮ ਹੋ ਗਿਆ ਸੀ ਵੀ ਮੈਂ ਹੀ ਪਰਮੇਸ਼ਵਰ ਹਾਂ। ਕੰਸ ਨੂੰ ਵੀ ਇਸ ਗੱਲ ਦਾ ਭਰਮ ਹੋ ਗਿਆ ਸੀ ਵੀ ਮੈਂ ਹੀ ਪਰਮੇਸ਼ਵਰ ਹਾਂ, ਵੀ ਮੈਨੂੰ ਕੋਈ ਮਾਰ ਨਹੀਂ ਸਕਦਾ। ਕ੍ਰਿਸ਼ਨ ਜੀ ਦੇ ਬਾਬਤ ਦੁਆਪਰ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਜਦੋਂ ਦੇਵਕੀ ਤੇ ਵਾਸੂਦੇਵ ਜੀ ਦੇ ਗ੍ਰਹਿ ਕ੍ਰਿਸ਼ਨ ਜੀ ਦਾ ਜਨਮ ਹੋਇਆ ਤੇ ਉਸ ਸਮੇਂ ਦੇ ਜਿਹੜੇ ਨਜ਼ੂਮੀ ਹੁੰਦੇ ਸਨ, ਜਿਹੜੇ ਭਵਿੱਖ ਵਕਤਾ ਹੁੰਦੇ ਸਨ, ਉਹਨਾਂ ਨੇ ਕੰਸ ਨੂੰ ਕਹਿ ਦਿੱਤਾ ਕਿ ਤੇਰੀ ਭੈਣ ਦਾ ਜੋ ਅੱਠਵਾਂ ਬੱਚਾ ਹੋਵੇਗਾ ਉਹ ਤੇਰੀ ਮੌਤ ਦਾ ਕਾਰਨ ਬਣੇਗਾ, ਤੇਰੀ ਮੌਤ ਦਾ ਕਾਰਨ ਬਣੇਗਾ। ਤੇ ਕੰਸ ਨੇ ਕਿਹਾ ਮੈਂ ਉਹਨੂੰ ਜਿਉਂਦਾ ਹੀ ਨਹੀਂ ਰਹਿਣ ਦਿਆਂਗਾ, ਜਿਉਂਦਾ ਰਹੇਗਾ ਤੇ ਮੈਨੂੰ ਮਾਰੇਗਾ ਨਾ। ਪਰ ਜਦੋਂ ਪਰਮੇਸ਼ਵਰ ਚਾਹੇ ਤੇ ਸਤਿਗੁਰ ਕਹਿੰਦੇ ਨੀਕੀ ਕੀਰੀ ਮਹਿ ਕੱਲ ਰੱਖੈ, ਭਸਮ ਕਰੈ ਲਸਕਰ ਕੋਟ ਲੱਖ ਹੈ। ਪਰਮਾਤਮਾ ਤੇ ਏਡਾ ਬਲੀ ਹੈ, ਤਾਕਤਵਰ ਹੈ, ਉਹ ਨਿੱਕੀ ਜੀ ਕੀੜੀ ਦੇ ਵਿੱਚ ਵੀ ਆਪਣੀ ਸੱਤਾ ਰੱਖ ਦੇਵੇ ਤੇ ਵੱਡੇ ਵੱਡੇ ਲਸ਼ਕਰਾਂ ਨੂੰ ਤਬਾਹ ਕਰ ਦਿੰਦੀ ਹੈ। ਗੱਲ ਅਹੰਕਾਰ ਦੀ ਹੈ, ਜਿਵੇਂ ਵਰਤਮਾਨ ਹਕੂਮਤ ਅੱਜ ਹੰਕਾਰ ਦੇ ਵਿੱਚ ਆਈ ਬੈਠੀ ਹੈ। ਹੰਕਾਰ ਹੈ ਹਕੂਮਤ ਨੂੰ ਵੀ ਸਾਡੇ ਕੋਲ ਤਾਕਤ ਹੈ, ਸਾਡੇ ਕੋਲ ਪਾਵਰ ਹੈ, ਸਾਡੇ ਕੋਲ ਸਭ ਕੁਛ ਹੈ, ਇਹ ਕਿਸਾਨ ਸਾਡਾ ਕੀ ਵਿਗਾੜ ਸਕਦੇ ਹਨ। ਪਰ ਇੱਕ ਗੱਲ ਯਾਦ ਰੱਖਿਓ, ਇਹਨਾਂ ਕਿਸਾਨਾਂ ਦੇ ਵਿੱਚ ਇੰਨੀ ਤਾਕਤ ਹੈ, ਜੇ ਇਹਨਾਂ ਕਿਸਾਨਾਂ ਦੇ ਇੱਕ ਮਨ ਹੋ ਕੇ ਇੱਕ ਅਰਦਾਸ ਕਰ ਦਈਏ, ਇੱਕ ਅਰਦਾਸ ਕਰ ਦਿੱਤੀ ਤੇ ਕਿਤੇ ਉਸ ਪਰਮੇਸ਼ਵਰ ਨੂੰ ਭਾ ਗਿਆ, ਤੇ ਤੁਸੀਂ ਦੇਖੋ ਅੱਜ ਪੁੱਛੋ ਇਹਨਾਂ ਹੁਕਮਰਾਨਾਂ ਨੂੰ ਵੀ ਉਹ ਕੰਸ ਕਿੱਥੇ ਹੈ, ਉਹ ਹਰਨਾਕਸ਼ ਕਿੱਥੇ ਹੈ, ਉਹ ਔਰੰਗਜ਼ੇਬ ਕਿੱਥੇ ਹੈ, ਉਹ ਸਿਕੰਦਰ ਕਿੱਥੇ ਹੈ। ਇਹ ਸਾਰੇ ਉਹ ਹਨ ਜਿਹੜੇ ਕਹਿੰਦੇ ਸਨ ਮੈਂ ਕਰਦਾ ਹਾਂ, ਮੈਂ ਕੀਤਾ, ਮੈਂ ਕਰ ਸਕਦਾ। ਇਹ ਹੰਕਾਰ ਹੁੰਦਾ ਹੈ,
ਇਹ ਹਉਮੈ ਹੁੰਦੀ ਹੈ ਤੇ ਹਉਮੈ ਅਕਸਰ ਹਕੂਮਤਾਂ ਨੂੰ ਹੋ ਹੀ ਜਾਇਆ ਕਰਦੀ ਹੈ। ਇਹ ਜਿਹੜਾ ਰਾਜ ਹੈ ਨਾ, ਦੁਨੀਆਂ ਤੇ ਬਹੁਤ ਥੋੜੇ ਰਾਜੇ ਹੋਏ ਹਨ ਜਿਨ੍ਹਾਂ ਨੇ ਆਪਣੀ ਪਰਜਾ ਨੂੰ ਬੱਚਿਆਂ ਦੇ ਵਾਂਗ ਪਾਲਿਆ ਹੈ, ਜਿਹਦੇ ਵਿੱਚ ਰਾਜਾ ਭ੍ਰਿਗੂ ਆਉਂਦਾ ਹੈ, ਰਾਜਾ ਮਨੂ ਆਉਂਦਾ ਹੈ, ਰਾਜਾ ਜਨਕ ਆਉਂਦਾ ਹੈ, ਰਾਜਾ ਦਸ਼ਰਥ ਆਉਂਦਾ ਹੈ, ਜਾਂ ਫਿਰ ਸਿੱਖ ਰਾਜ ਦੇ ਮਹਾਰਾਜੇ ਮਹਾਰਾਜਾ ਰਣਜੀਤ ਸਿੰਘ ਆਉਂਦੇ ਹਨ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਆਪਣੀ ਪਰਜਾ ਨੂੰ, ਇੱਕ ਰਾਜੇ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਰਾਜਾ ਕਦੇ ਆਪਣੀ ਪਰਜਾ ਨਾਲ ਭੇਦਭਾਵ ਨਹੀਂ ਕਰ ਸਕਦਾ, ਜਿਵੇਂ ਇੱਕ ਮਾਤਾ ਪਿਤਾ ਆਪਣੇ ਬੱਚਿਆਂ ਨਾਲ ਭੇਦਭਾਵ ਨਹੀਂ ਕਰਦਾ। ਰਾਜੇ ਨੂੰ ਵੀ ਪਰਮਾਤਮਾ ਦੀ ਅੰਸ਼ ਮੰਨਿਆ ਜਾਂਦਾ ਹੈ। 6 ਪ੍ਰਕਾਰ ਦੇ ਪਰਮਾਤਮਾ ਦੇ ਅਵਤਾਰ ਮੰਨੇ ਹੋਏ ਹਨ, ਜਿਵੇਂ ਕਲਾ ਅਵਤਾਰ, ਜਿਹਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ, ਸ਼੍ਰੀ ਰਾਮ ਚੰਦਰ ਜੀ ਆਉਂਦੇ ਹਨ ਕਲਾ ਅਵਤਾਰ। 14 ਕਲਾ ਸੰਪੂਰਨ ਫਲਿਆ, ਸ਼੍ਰੀ ਰਾਮ ਚੰਦਰ ਜੀ 14 ਗੁਣ ਸੰਪੂਰਨ ਸੀ, 16 ਕਲਾ ਸੰਪੂਰਨ ਸ਼੍ਰੀ ਕ੍ਰਿਸ਼ਨ ਜੀ ਹੋਏ ਹਨ। ਗੁਰੂ ਨਾਨਕ ਸਾਹਿਬ ਬੇਅੰਤ ਕਲਾ ਦੇ ਮਾਲਕ, ਅਨੰਤ ਕਲਾ ਲੈ ਠਾਕੁਰ ਚੜ੍ਹਿਆ। ਸੋ ਰਾਜਾ ਪਰਮੇਸ਼ਵਰ ਦੀ ਅੰਸ਼ ਹੋਇਆ ਕਰਦਾ ਹੈ, ਰਾਜੇ ਦੇ ਵਿੱਚ ਪਰਮਾਤਮਾ ਦੀ ਅੰਸ਼ ਹੁੰਦੀ ਹੈ, ਪਰ ਉਹ ਰਾਜਾ ਜਿਹੜਾ ਆਪਣੀ ਪਰਜਾ ਨੂੰ ਆਪਣੇ ਬੱਚਿਆਂ ਦੇ ਵਾਂਗ ਸਮਝਦਾ ਹੈ। ਅਗਰ ਰਾਜਾ ਆਪਣੀ ਪਰਜਾ ਨੂੰ ਆਪਣੇ ਬੱਚਿਆਂ ਦੇ ਵਾਂਗ ਨਹੀਂ ਸਮਝਦਾ ਤੇ ਉਹ ਰਾਜਾ ਪਰਮਾਤਮਾ ਦੀ ਨਹੀਂ, ਉਹ ਸ਼ੈਤਾਨ ਦੀ ਔਲਾਦ ਹੈ, ਸ਼ੈਤਾਨ ਦੀ ਔਲਾਦ ਹੈ। ਕਿਉਂਕਿ ਸ਼ੈਤਾਨ ਦਾ ਕੰਮ ਹੁੰਦਾ ਹੈ ਸਮਾਜ ਦੇ ਵਿੱਚ ਫਸਾਦ ਖੜਾ ਕਰਨਾ, ਸਮਾਜ ਦੇ ਵਿੱਚ ਵਿਰੋਧ ਖੜਾ ਕਰਨਾ, ਸਮਾਜ ਦੇ ਵਿੱਚ ਝਗੜਾ ਖੜਾ ਕਰਨਾ, ਸਮਾਜ ਦੇ ਵਿੱਚ ਝੂਠ ਦਾ ਪਸਾਰਾ ਕਰਨਾ, ਸਮਾਜ ਦੇ ਵਿੱਚ ਇਹੋ ਜਿਹੇ ਕਰਮ ਕਰਨਾ ਜਿਹਦੇ ਨਾਲ ਮਨੁੱਖਤਾ ਤਰਾਹੀ ਤਰਾਹੀ ਕਰਦੀ ਹੈ। ਅੱਜ ਜੋ ਹਾਲਾਤ ਹਨ, ਕਲਯੁੱਗ ਦਾ ਸਮਾਂ ਹੈ ਤੇ ਕਲਯੁੱਗ ਦੇ ਸਮੇਂ ਅੰਦਰ ਮਨੁੱਖਤਾ ਜੋ ਹੈ ਪਰਮਾਤਮਾ ਤੋਂ ਦੂਰ ਹੋ ਗਈ, ਸਿਮਰਨ ਤੋਂ ਦੂਰ ਹੋ ਗਈ, ਬੰਦਗੀ ਤੋਂ ਦੂਰ ਹੋ ਗਈ, ਸ਼ੁਭ ਗੁਣਾਂ ਤੋਂ ਦੂਰ ਹੋ ਗਈ। ਇਸ ਕਰਕੇ ਪਰਮਾਤਮਾ ਨੇ ਰਾਜ ਸ਼ੈਤਾਨ ਦੇ ਹੱਥ ਵਿੱਚ ਦੇ ਦਿੱਤਾ ਹੈ। ਇਹ ਭਾਰਤ ਦਾ ਜੋ ਰਾਜ ਹੈ ਅੱਜ ਸ਼ੈਤਾਨਾਂ ਦੇ ਹੱਥ ਵਿੱਚ ਹੈ, ਇਨਸਾਨਾਂ ਦੇ ਹੱਕ ਵਿੱਚ ਨਹੀਂ ਹੈ। ਇਨਸਾਨ ਕਦੇ ਸ਼ੈਤਾਨ ਦਾ ਰੂਪ ਧਾਰਨ, ਸ਼ੈਤਾਨ ਕਦੇ ਇਨਸਾਨ ਦਾ ਰੂਪ ਧਾਰਨ ਕਰ ਲੈਂਦੇ ਹਨ। ਇਹੋ ਜਿਹੇ ਰਾਜੇ ਹੁਕਮਰਾਨ ਜਿਹੜੇ ਸੰਸਾਰ ਦੇ ਵਿੱਚ ਭੇਦ ਖੜਾ ਕਰ ਦਿੰਦੇ ਹਨ, ਕਦੇ ਕਿਸੇ ਤਰੀਕੇ ਦੇ ਨਾਲ, ਕਦੇ ਕਿਸੇ ਤਰੀਕੇ ਦੇ ਨਾਲ, ਉਹਨਾਂ ਨੂੰ ਇਨਸਾਨ ਨਹੀਂ ਕਿਹਾ ਜਾ ਸਕਦਾ, ਉਹਨਾਂ ਨੂੰ ਮਨੁੱਖ ਨਹੀਂ ਕਿਹਾ ਜਾ ਸਕਦਾ, ਉਹ ਸ਼ੈਤਾਨੀ ਤਾਕਤਾਂ ਹੋਇਆ ਕਰਦੀਆਂ ਹਨ। ਇਹ ਸ਼ੈਤਾਨੀ ਤਾਕਤਾਂ ਹਨ ਜਿਨ੍ਹਾਂ ਕਰਕੇ ਤੁਸੀਂ ਪਿਛਲੇ 9 ਮਹੀਨੇ ਤੋਂ ਇੱਥੇ ਦ੍ਰਿੜ ਸੰਕਲਪ ਹੋ ਕੇ ਬੈਠੇ ਹੋਏ ਹੋ। ਥੋੜ੍ਹਾ ਜਿਹਾ ਵਕਤ ਜ਼ਰੂਰ ਲੱਗ ਰਿਹਾ ਹੈ, ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਵਕਤ ਲੱਗਦਾ ਹੈ ਚੀਜ਼ ਉਦੋਂ ਹੀ ਬਣਦੀ ਹੈ, ਫਲ ਪੱਕਦਾ ਹੈ ਵਕਤ ਲੱਗਦਾ ਹੈ, ਕੋਈ ਵੀ ਸਮਾਂ ਹੋਵੇ ਉਹਦੇ ਤੇ ਵਕਤ ਜ਼ਰੂਰ ਲੱਗਦਾ ਹੈ। ਇਹਨਾਂ ਹੁਕਮਰਾਨਾਂ ਦਾ ਰਾਜ ਵੀ ਕਦੇ ਸਦਾ ਰਹਿਣ ਵਾਲਾ ਨਹੀਂ ਹੈ, ਇਹ ਭੁੱਲੇ ਬੈਠੇ ਹਨ। ਕਿਉਂ? ਕਿਉਂਕਿ ਹੰਕਾਰ ਮਨੁੱਖ ਦੀ ਮਤ ਦੇ ਉੱਤੇ ਪਰਦਾ ਪਾ ਦਿੰਦੀ ਹੈ, ਪਰਦਾ ਪਾ ਦਿੰਦੀ ਹੈ, ਜਿਵੇਂ ਕੰਸ ਦੀ ਮਤ ਦੇ ਉੱਤੇ ਪਰਦਾ ਪੈ ਗਿਆ। ਉਹ ਭੁੱਲ ਗਿਆ ਵੀ ਪਰਮੇਸ਼ਵਰ ਖੁਦਾ ਵਾਹਿਗੁਰੂ ਕੋਈ ਤਾਕਤ ਹੈ, ਉਹਨੇ ਸਮਾਂ ਲਿਖ ਦਿੱਤਾ ਹੈ, ਉਹਨੇ ਲਿਖਿਆ ਹੋਇਆ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਸੀਂ ਸੰਪੂਰਨਤਾ ਦਿਵਸ ਮਨਾ ਰਹੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਮਰਨ ਲਿਖਾਏ ਮੰਡਲ ਮਹਿ ਆਏ, ਮਰਨਾ ਲਿਖਾ ਕੇ ਆਏ ਹਾਂ। ਇਸ ਕਰਕੇ ਕੋਈ ਵੀ ਗੁਰਮੁਖ ਪਿਆਰਾ ਕਦੇ ਹਉਮੈ ਦੇ ਬੋਲ ਨਹੀਂ ਕਹਿੰਦਾ, ਕਦੇ ਹੰਕਾਰ ਦੇ ਬਚਨ ਨਹੀਂ ਕਹਿੰਦਾ, ਉਹ ਕਹਿੰਦਾ ਹੈ ਕਿ ਸਭ ਕੁਛ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਕਿਸਾਨ ਉਸ ਪਰਮਾਤਮਾ ਦੀ ਟੇਕ ਲੈ ਕੇ ਆਪਣੀ ਖੇਤੀ, ਆਪਣੀ ਇਨਕਮ, ਆਪਣੀ ਜਿਹੜੀ ਉਹਦੀ ਉਮੀਦ ਹੈ, ਉਹਦਾ ਭਵਿੱਖ ਹੈ, ਨੀਲੇ ਅਸਮਾਨ ਦੇ ਥੱਲੇ ਰੱਖਦਾ ਹੈ ਪਰਮਾਤਮਾ ਦੀ ਟੇਕ ਦੇ ਉੱਤੇ। ਜਿੱਦਣ ਅਸੀਂ ਜ਼ਿਮੀਂਦਾਰ ਆਪਣੀ ਖੇਤ ਦੇ ਵਿੱਚ ਫਸਲ ਬੀਜ ਦਿੰਦਾ ਹੈ ਨਾ, ਉਹ ਸਿਰਫ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਹੈ ਵੀ ਹੇ ਪਰਮਾਤਮਾ, ਮੈਂ ਤੇਰੇ ਆਸਰੇ ਤੇ ਇਹ ਬੀਜ, ਇਹ ਛੱਟਾ ਦੇ ਕੇ ਜਾ ਰਿਹਾ ਹਾਂ, ਤੈਨੂੰ ਭਾਏਗਾ ਤੇ ਇਹ ਮੇਰੇ ਘਰ ਦੇ ਵਿੱਚ ਰਿਜ਼ਕ ਬਣ ਕੇ ਆਏਗੀ, ਜੇ ਤੈਨੂੰ ਨਾ ਪਾਇਆ ਤੇ ਇਹ ਤੂੰ ਇਹਨੂੰ ਇੱਥੇ ਹੀ ਮੇਟ ਸਕਦਾ ਹੈ, ਇਹ ਉਹਦਾ ਹੁਕਮ ਹੈ। ਤੇ ਤੁਸੀਂ ਦੇਖੋ ਕਈ ਵਾਰੀ ਪੱਕੀਆਂ ਦੇ ਉੱਤੇ ਗੜੇ ਪੈ ਜਾਂਦੇ ਹਨ ਤੇ ਫਿਰ ਵੀ ਕਿਸਾਨ ਉਸ ਪਰਮਾਤਮਾ ਦੇ ਅੱਗੇ ਅਰਦਾਸ ਹੀ ਕਰਦਾ ਹੈ ਵੀ ਚੱਲ ਜੇ ਤੈਨੂੰ ਨਹੀਂ ਨਾ ਪਾਇਆ, ਇਹ ਫਸਲ ਮੇਰੇ ਘਰ ਰਿਜ਼ਕ ਬਣ ਕੇ ਨਹੀਂ ਆਈ, ਫਿਰ ਵੀ ਤੈਨੂੰ ਹੀ ਮੇਰਾ ਫਿਕਰ ਹੈ, ਇਹ ਸਮਾਂ ਆਉਣ ਵਾਲਾ ਤੂੰ ਹੀ ਕੱਟਣਾ ਹੈ,
ਤੇ ਪਰਮਾਤਮਾ ਕੱਟਦਾ ਵੀ ਹੈ। ਇਹ ਭਰੋਸਾ ਹੈ, ਇਹ ਵਿਸ਼ਵਾਸ ਹੈ, ਇਹ ਭਗਤੀ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਉੱਤਮ ਖੇਤੀ, ਖੇਤੀ ਉੱਤਮ ਹੈ, ਨਖਿੱਧ ਵਪਾਰ, ਭਿੱਖ ਚਾਕਰੀ। ਤੇ ਜਿਹੜੀ ਕਿਸੇ ਦੀ ਚਾਕਰੀ ਗੁਲਾਮੀ ਕਰਨੀ ਹੈ ਇਹ ਭੀਖ ਮੰਗਣ ਦੇ ਬਰਾਬਰ ਹੈ। ਉੱਤਮ ਖੇਤੀ ਸਭ ਤੋਂ ਉੱਤਮ ਕਰਮ ਹੈ, ਖੇਤੀ ਦਾ ਕੰਮ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਆਪ ਹੱਥੀਂ ਖੇਤੀ ਕੀਤੀ ਤੇ ਖੇਤੀ ਕਰਕੇ ਸਤਿਗੁਰ ਜੀ ਨੇ ਸਾਨੂੰ ਇਹ ਉੱਤਮ ਕਿਰਤ ਜੋ ਹੈ ਇਹ ਬਖਸ਼ਿਸ਼ ਕੀਤੀ। ਤੇ ਪਾਤਸ਼ਾਹ ਨੇ ਕਿਹਾ ਨਾਮ ਜਪਣਾ ਹੈ, ਕਿਰਤ ਕਰਨੀ ਹੈ ਤੇ ਉਸ ਕਿਰਤ ਦੇ ਵਿੱਚੋਂ ਵੰਡ ਕੇ ਵੀ ਛਕਣਾ ਹੈ। ਆ ਤੁਸੀਂ ਦੇਖੋ ਸਾਡੇ ਗ੍ਰੰਥੀ ਸਹਿਬਾਨ, ਸਾਡੇ ਪਾਠੀ ਸਹਿਬਾਨ, ਅੱਜ ਅਸੀਂ ਆਪਣੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਵੀ ਇੱਕ ਪਾਠੀ ਦੇ ਵਾਸਤੇ, ਇੱਕ ਗ੍ਰੰਥੀ ਸਿੰਘ ਦੇ ਵਾਸਤੇ ਆਪਣਾ ਰੁਜ਼ਗਾਰ ਕਰਨਾ ਜਾਂ ਗੁਜ਼ਾਰਾ ਚਲਾਉਣਾ ਬਹੁਤ ਮੁਸ਼ਕਲ ਹੈ। ਕੋਈ ਬਹੁਤ ਵੱਡੀ ਇਨਕਮ ਨਹੀਂ ਹੁੰਦੀ, ਬੱਚਿਆਂ ਦੀਆਂ ਫੀਸਾਂ, ਘਰ ਦੇ ਖਰਚੇ ਬਹੁਤ ਮੁਸ਼ਕਲ ਦੇ ਨਾਲ ਨਿਕਲਦੇ ਹਨ, ਪਰ ਫਿਰ ਵੀ ਧੰਨ ਹਨ ਇਹ ਵੀਰ ਜਿਹੜੇ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਇਸ ਸੰਯੁਕਤ ਮੋਰਚੇ ਦੇ ਵਿੱਚ ਵੱਡਾ ਹਿੱਸਾ ਮਾਇਆ ਦਾ ਦੇ ਕੇ ਗਏ ਹਨ। ਕਿਉਂ? ਕਿਉਂਕਿ ਗੁਰੂ ਦਾ ਉਪਦੇਸ਼ ਹੈ ਨਾਮ ਜਪਣਾ, ਕਿਰਤ ਕਰਨੀ ਤੇ ਵੰਡ ਕੇ ਛਕਣਾ। ਇਹ ਸਾਨੂੰ ਸਾਡੇ ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ। ਸੋ ਵਿਚਾਰ ਸਮਝਣ ਵਾਲੀ ਗੱਲ ਇਹ ਹੈ, ਤੁਸੀਂ ਬਜ਼ੁਰਗ ਬੈਠੇ ਹੋ, ਮੇਰੀਆਂ ਮਾਤਾਵਾਂ ਭੈਣਾਂ ਮੇਰੇ ਵੀਰ ਬੈਠੇ ਹਨ, ਤੇ ਮੈਂ ਜਦੋਂ ਵੀ ਆਇਆ ਹਾਂ ਕੁਛ ਚਿਹਰੇ ਮੈਨੂੰ ਇੱਥੇ ਉਸੇ ਤਰ੍ਹਾਂ ਹੀ ਉਮੀਦ ਦੇ ਵਿੱਚ ਬੈਠੇ ਹੋਏ ਨਜ਼ਰ ਆਉਂਦੇ ਹਨ। ਤੇ ਮੈਂ ਹਮੇਸ਼ਾ ਆਪਣੇ ਪਰਮਾਤਮਾ ਦੇ ਅੱਗੇ, ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਜਾਂਦਾ ਹਾਂ ਕਿ ਪਾਤਸ਼ਾਹ ਇਹਨਾਂ ਦੀ ਉਮੀਦ ਨੂੰ ਜ਼ਰੂਰ ਭਾਗ ਲਾਇਓ, ਇਹਨਾਂ ਦੀ ਉਮੀਦ ਨੂੰ ਜ਼ਰੂਰ ਭਾਗ ਲਾਇਓ, ਭਾਗ ਲਾਇਓ ਇਹਨਾਂ ਬਜ਼ੁਰਗਾਂ ਦੀ, ਇਹਨਾਂ ਦੀ ਮਿਹਨਤ ਨੂੰ, ਇਹਨਾਂ ਦੇ ਸਿਰੜ ਨੂੰ, ਇਹਨਾਂ ਦੇ ਸਬਰ ਨੂੰ। ਤੇ ਜਿਵੇਂ ਹੁਣ ਤੱਕ ਤੁਸੀਂ ਹਰ ਯੁੱਗ ਯੁੱਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰ ਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ, ਉਸੇ ਤਰ੍ਹਾਂ ਹਰਨਾਕਸ਼ ਰੂਪ ਬਣੇ ਹੋਏ ਇਹ ਹੁਕਮਰਾਨ ਇੱਕ ਦਿਨ ਚੁੱਕਣਗੇ, ਤੇ ਚੁੱਕਣਗੇ ਹੀ ਨਹੀਂ ਇੱਕ ਦਿਨ ਮਿਟ ਵੀ ਜਾਣਗੇ। ਜਿਨ੍ਹਾਂ ਨੇ ਆਪਣੇ ਪ੍ਰਾਣ ਇਸ ਅੰਦੋਲਨ ਦੇ ਵਿੱਚ ਵਾਰੇ ਹਨ, ਜਿਹੜੇ ਸਾਡੇ ਵੀਰ ਬਜ਼ੁਰਗ ਸ਼ਹਾਦਤ ਦੇ ਗਏ ਹਨ, ਤੁਸੀਂ ਯਾਦ ਰੱਖਿਓ ਜਿੱਦਣ ਇਹ ਵਕਤ ਬਦਲੇਗਾ ਉਹਨਾਂ ਦੀ ਯਾਦ ਇਸ ਸੰਸਾਰ ਦੇ ਵਿੱਚ ਸਦੀਵ ਰਹੇਗੀ, ਤੇ ਸਤਿਕਾਰ ਦੇ ਨਾਲ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਿਆ ਕਰਨਗੀਆਂ। ਇਹ ਹਨ ਸਾਡੇ ਬਜ਼ੁਰਗ ਜਿਨ੍ਹਾਂ ਨੇ ਕਲਯੁੱਗ ਦੇ ਵਿੱਚ ਇੱਕ ਕਲਯੁਗੀ ਹੁਕਮਰਾਨ ਦੇ ਨਾਲ ਮੱਥਾ ਲਾਇਆ ਤੇ ਜਿਹੜਾ ਝੁਕਦਾ ਨਹੀਂ ਸੀ ਉਹਨੂੰ ਝੁਕਾ ਕੇ ਵਿਖਾਇਆ ਹੈ। ਇਹ ਤੁਹਾਡੇ ਸਿਰੜ ਨੂੰ ਭਾਗ ਲੱਗਣਾ ਹੈ, ਤੁਹਾਡੀ ਮਿਹਨਤ ਨੂੰ ਭਾਗ ਲੱਗਣਾ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਪਿਛਲੇ 9 ਮਹੀਨੇ ਤੋਂ ਕਰੀਬ ਹੋ ਗਿਆ ਹੈ ਸਮਾਂ, ਤੇ ਬੜੇ ਸਿਰੜ ਦੇ ਨਾਲ ਇੱਥੇ ਦੂਰੋਂ ਦੂਰੋਂ ਚੱਲ ਕੇ ਹਾਜ਼ਰੀਆਂ ਲਵਾ ਰਹੇ ਹੋ, ਮੈਂ ਸਮਝਦਾ ਹਾਂ ਵੀ ਪਰਮਾਤਮਾ ਜ਼ਰੂਰ ਇਸ ਨੂੰ ਦੇਖ ਰਿਹਾ ਹੈ। ਜੋ ਕਰਨਾਲ ਦੇ ਵਿੱਚ ਪਿਛਲੇ ਦਿਨੀ ਹੋਇਆ ਹੈ ਤੁਸੀਂ ਆਪ ਦੇਖਿਆ ਹੈ, ਸਾਡੇ ਬਜ਼ੁਰਗਾਂ ਦੇ ਉੱਤੇ, ਨੌਜਵਾਨਾਂ ਦੇ ਉੱਤੇ ਤਾਨਾਸ਼ਾਹ ਬਣੀ ਹੋਈ ਇਹ ਹਕੂਮਤ ਨੇ ਅੰਨੇ ਵਾਹ ਡੰਗਰਾਂ ਦੇ ਵਾਂਗ, ਪਸ਼ੂਆਂ ਦੇ ਵਾਂਗ ਉਹਨਾਂ ਦੇ ਉੱਤੇ ਜੋ ਲਾਠੀ ਚਾਰਜ ਕੀਤਾ, ਤੇ ਉਹਦੇ ਵਿੱਚ ਸਾਡਾ ਇੱਕ ਸਾਥੀ ਕਿਸਾਨ ਵੀਰ ਜਿਹੜਾ ਹੈ ਉਹ ਚੜ੍ਹਾਈ ਵੀ ਕਰ ਗਿਆ ਹੈ, ਉਹਦਾ ਸ਼ਹਾਦਤ ਵੀ ਹੋਈ ਹੈ, ਜਿੱਥੇ ਅਸੀਂ ਤੁਹਾਡੇ ਸਾਰਿਆਂ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ ਸਤਿਗੁਰ ਦੇ ਚਰਨਾਂ ਵਿੱਚ ਹਰ ਰੋਜ਼ ਅਰਦਾਸਾਂ ਹੁੰਦੀਆਂ ਹਨ। ਜਿੱਥੇ ਵੀ ਗੁਰੂ ਘਰ ਦੇ ਵਿੱਚ ਜਾਈਦਾ ਹੈ ਉੱਥੇ ਇੱਕ ਲਾਈਨ ਹੋਰ ਸਾਨੂੰ ਐਡ ਹੋਈ ਮਿਲਦੀ ਹੈ ਕਿ ਹੇ ਸੱਚੇ ਪਾਤਸ਼ਾਹ, ਜਿਹੜੇ ਸਾਡੇ ਕਿਸਾਨ ਵੀਰ ਮੋਰਚੇ ਵਿੱਚ ਬੈਠੇ ਹੋਏ ਹਨ ਉਹਨਾਂ ਦੀ ਚੜ੍ਹਦੀ ਕਲਾ ਕਰਿਓ, ਮੋਰਚੇ ਨੂੰ ਜਿੱਤ ਪ੍ਰਾਪਤ ਹੋਵੇ ਐਸੀ ਕਿਰਪਾ ਕਰਿਓ, ਤੇ ਜਿਹੜੇ ਸਾਡੇ ਵੀਰ ਬਜ਼ੁਰਗ ਇਸ ਮੋਰਚੇ ਦੇ ਵਿੱਚ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਕੇ ਗਏ ਹਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਿਓ, ਤੇ ਉਹਨਾਂ ਦੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਹਰ ਗੁਰੂ ਘਰ ਦੇ ਵਿੱਚ ਹਰ ਗੁਰਸਿੱਖ ਇਹ ਅਰਦਾਸ ਕਰ ਰਿਹਾ ਹੈ, ਤੇ ਇਹ ਮੋਰਚਾ ਆਪਣੇ ਆਪ ਦੇ ਵਿੱਚ ਇਸ ਸਦੀ ਦਾ, ਇਸ ਯੁੱਗ ਦਾ ਮੈਂ ਸਮਝਦਾ ਹਾਂ ਵੀ ਇੱਕ ਨਿਰਣਾਇਕ ਮੋਰਚਾ ਹੋਵੇਗਾ। ਤੁਹਾਨੂੰ ਸ਼ਾਇਦ ਖੁਦ ਨੂੰ ਅਹਿਸਾਸ ਨਹੀਂ ਹੈ ਵੀ ਕਿੱਡੀ ਵੱਡੀ ਤੇ ਕਿੱਡੀ ਭਾਰੀ ਜ਼ਿੰਮੇਵਾਰੀ ਲੈ ਕੇ ਤੁਸੀਂ ਇੱਥੇ ਬੈਠੇ ਹੋਏ ਹੋ।
ਤੁਹਾਡੇ ਤੇ ਜ਼ਿੰਮੇਵਾਰੀ ਹੈ ਤੁਹਾਡੀਆਂ ਆਉਣ ਵਾਲੀਆਂ ਫਸਲਾਂ ਦੀ ਤੇ ਨਸਲਾਂ ਦੀ। ਤੁਸੀਂ ਕਮਜ਼ੋਰ ਨਹੀਂ ਪਏ ਕਿਉਂਕਿ ਤੁਹਾਡੇ ਤੇ ਪਰਮਾਤਮਾ ਦਾ ਹੱਥ ਹੈ, ਤੁਹਾਡੇ ਤੇ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਹੈ, ਉਹ ਦੇਵੀ ਸ਼ਕਤੀਆਂ ਤੁਹਾਡੇ ਨਾਲ ਹਨ ਜਿਨ੍ਹਾਂ ਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ, ਜਿਨ੍ਹਾਂ ਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਮਨੁੱਖਤਾ ਨੂੰ ਖੜਾ ਕੀਤਾ ਹੈ। ਤੇ ਸਾਨੂੰ ਪੁਰਜ਼ੋਰ ਉਮੀਦ ਹੈ ਵੀ ਇਹ ਜ਼ਾਲਮ ਹਕੂਮਤ ਦਾ ਅੰਤ ਵੀ ਹਸ਼ਰ ਵੀ ਉਹੀ ਹੋਵੇਗਾ ਜੋ ਪਿਛਲੀਆਂ ਜ਼ਾਲਮ ਤੇ ਜੋ ਬੇਇਨਸਾਫੀ ਕਰਨ ਵਾਲੀਆਂ ਹਕੂਮਤਾਂ ਦਾ ਹੋਇਆ ਹੈ। ਸੋ ਆਪ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੰਪੂਰਨਤਾ ਦਿਵਸ ਦੀਆਂ, ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਵਧਾਈਆਂ। ਤੇ ਅਸੀਂ ਅਰਦਾਸ ਕਰਦੇ ਹਾਂ ਸਤਿਗੁਰ ਦੇ ਚਰਨਾਂ ਵਿੱਚ ਇਹ ਮੋਰਚਾ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੇ, ਕਿਉਂਕਿ ਅਵਤਾਰ ਕਿਸੇ ਇੱਕ ਦਾ ਨਹੀਂ ਹੁੰਦਾ, ਕਿਸੇ ਇੱਕ ਸਮਾਜ ਦਾ ਨਹੀਂ ਹੁੰਦਾ, ਉਹ ਸਾਰਿਆਂ ਦਾ ਸਾਂਝਾ ਹੋਇਆ ਕਰਦਾ ਹੈ। ਦੁਆਪਰ ਦੇ ਵਿੱਚ ਕ੍ਰਿਸ਼ਨ ਭਗਵਾਨ ਉਹ ਸਾਰਿਆਂ ਦੇ ਸਾਂਝੇ ਸਨ, ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਸਾਰਿਆਂ ਦੇ ਸਾਂਝੇ ਹਨ। ਇਸੇ ਤਰ੍ਹਾਂ ਇਹ ਸਟੇਜ ਜੋ ਹੈ ਸਾਰਿਆਂ ਦੀ ਸਾਂਝੀ ਹੈ। ਇੱਥੇ ਮੁਸਲਮਾਨ ਵੀਰਾਂ ਦਾ ਵੀ, ਉਹਨਾਂ ਦੇ ਅਕੀਦੇ ਅਨੁਸਾਰ ਉਹਨਾਂ ਦੇ ਪੁਰਬ ਵੀ ਮਨਾਏ ਜਾਂਦੇ ਹਨ, ਇੱਥੇ ਗੁਰਮਤਿ ਦੇ ਪੁਰਬ ਵੀ ਮਨਾਏ ਜਾਂਦੇ ਹਨ, ਸ਼ਹੀਦੀ ਦਿਹਾੜੇ ਵੀ ਮਨਾਏ ਜਾਂਦੇ ਹਨ, ਇੱਥੇ ਸਨਾਤਨ ਦੇ ਪੁਰਬ ਵੀ ਮਨਾਏ ਜਾਂਦੇ ਹਨ। ਪਰ ਇੱਕ ਗੱਲ ਯਾਦ ਰੱਖਿਓ, ਜਿੱਦਣ ਇਸ ਦੇਸ਼ ਦੇ ਵਿੱਚ, ਇਸ ਕਿੱਤੇ ਦੇ ਵਿੱਚ ਮਨੁਵਾਦ ਦਾ ਉਦੈ ਹੋਇਆ ਹੈ, ਉਦੋਂ ਹੀ ਸਨਾਤਨ ਦਾ ਪਤਨ ਸ਼ੁਰੂ ਹੋ ਗਿਆ ਹੈ। ਸਨਾਤਨ ਆਪਣੇ ਆਪ ਦੇ ਵਿੱਚ ਬਹੁਤ ਮਹਾਨ ਹੈ। ਸਨਾਤਨ ਨੇ ਇਸ ਦੇਸ਼ ਨੂੰ, ਇਸ ਸੰਸਾਰ ਨੂੰ, ਮਨੁੱਖਤਾ ਨੂੰ ਬਹੁਤ ਕੁਛ ਦਿੱਤਾ, ਪਰ ਮਨੁਵਾਦ ਨੇ ਆ ਕੇ ਇੱਕ ਐਸਾ ਵਰਣ ਵੰਡ ਪਾ ਦਿੱਤੀ, ਐਸੀਆਂ ਵੰਡੀਆਂ ਪਾ ਦਿੱਤੀਆਂ ਜਿਹਨੇ ਸਮਾਜ ਦੇ ਵਿੱਚ ਝਗੜੇ, ਦੁਵੈਸ਼, ਈਰਖਾ ਤੇ ਬਖੀਲੀ ਖੜੀ ਕਰ ਦਿੱਤੀ। ਤੇ ਵਰਤਮਾਨ ਹਕੂਮਤਾਂ ਜਿਹੜੀਆਂ ਮਨੁਵਾਦ ਦੇ ਉੱਤੇ ਚੱਲ ਰਹੀਆਂ ਨੇ, ਜਿਹੜੀਆਂ ਮਨੂ ਸਿਮਰਤੀ ਨੂੰ ਇਸ ਦੇਸ਼ ਦਾ ਸੰਵਿਧਾਨ ਤੇ ਭਗਵੇ ਨੂੰ ਇਸ ਦੇਸ਼ ਦਾ ਨਿਸ਼ਾਨ ਬਣਾਉਣਾ ਚਾਹੁੰਦੀਆਂ ਹਨ, ਨਾ ਕਦੇ ਖਾਲਸੇ ਨੇ ਹੈਦਰੀ ਨਿਸ਼ਾਨ ਕਦੇ ਇਸ ਦੇਸ਼ ਦੇ ਵਿੱਚ ਝੁਲਣ ਦਿੱਤਾ ਸੀ, ਤੇ ਨਾ ਹੀ ਕਦੇ ਖਾਲਸਾ ਭਗਵੇ ਨੂੰ ਇਸ ਦੇਸ਼ ਦੇ ਵਿੱਚ ਝੁਲਣ ਦੇਗਾ, ਕਿਉਂਕਿ ਇਹ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਪਰਮਾਤਮਾ ਨੇ ਆਪਣੀ ਮੌਜ ਅੰਦਰ ਖਾਲਸਾ ਫੌਜ, ਖਾਲਸਾ ਪੰਥ, ਸਿੱਖ ਕੌਮ ਬਣਾਈ ਹੈ, ਜੋ ਰਹਿੰਦੀ ਦੁਨੀਆਂ ਤੱਕ ਜ਼ੁਲਮ ਦਾ ਟਾਕਰਾ ਕਰੇਗੀ, ਕਰਦੀ ਆ ਰਹੀ ਹੈ। ਆਪ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ ਇਸ ਮੋਰਚੇ ਨੂੰ। ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਜਿੰਨੀਆਂ ਵੀ ਅਸੀਂ ਆਪਣੀਆਂ ਯੋਗਦਾਨ ਦੇ ਸਕਦੇ ਹਾਂ ਜ਼ਰੂਰ ਦਿਆ ਕਰੀਏ, ਸਮਾਂ ਕੱਢੀਏ, ਹਾਜ਼ਰੀਆਂ ਲਵਾਈਏ। ਜਿਹੜੇ ਸਾਡੇ ਆਗੂ ਸਹਿਬਾਨ, ਸਾਡੇ ਸਪੇਸ ਕਤਰ, ਸੇਵਾਦਾਰ, ਜੋ ਵੀ ਇਸ ਮੋਰਚੇ ਦੇ ਨਾਲ ਦਿਨ ਰਾਤ ਜੁੜਿਆ ਹੋਇਆ ਹੈ, ਅਸੀਂ ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰੀਏ, ਤਾਂ ਕਿ ਉਹ ਵੀ ਸਮਾਂ ਆਵੇ ਜਿਸ ਦਿਨ ਇੱਥੋਂ ਖੁਸ਼ੀ ਖੁਸ਼ੀ ਤੁਸੀਂ ਆਪਣੇ ਘਰਾਂ ਨੂੰ ਵਾਪਸ ਜਾਓ। ਸੋ ਆਪ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ, ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਪੂਰਨਤਾ ਦਿਵਸ ਅਸੀਂ ਮਨਾ ਰਹੇ ਹਾਂ, ਜੋ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ, ਜੋ 1604 ਦੇ ਵਿੱਚ ਗੁਰੂ ਸਾਹਿਬ ਜੀ ਨੂੰ ਸੰਪੂਰਨਤਾ ਦੇ ਕੇ ਤੇ ਕਿਹਾ ਸੀ, ਪੋਥੀ ਪਰਮੇਸ਼ਵਰ ਕਾ ਥਾਨ, ਬਾਣੀ ਪੜ੍ਹੀਏ, ਸਿਮਰਨ ਕਰੀਏ, ਪਰਮੇਸ਼ਵਰ ਦੇ ਅੱਗੇ ਅਰਦਾਸ ਕਰੀਏ, ਸਤਿਗੁਰੂ ਬਖਸ਼ਿਸ਼ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਜਿੱਥੇ ਸ਼ਾਂਤੀ ਦਾ ਸੋਮਾ ਹੈ, ਜਿੱਥੇ ਸਾਂਝੀਵਾਲਤਾ ਦਾ ਪ੍ਰਤੀਕ ਹੈ, ਉੱਥੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਹੀ ਫੁਰਮਾਨ ਹੈ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਗੁਰੂ ਦਾ ਖਾਲਸਾ ਸੰਤ ਵੀ ਹੈ ਤੇ ਸਿਪਾਹੀ ਵੀ ਹੈ। ਅੱਜ ਤੁਸੀਂ ਦੇਖੋ, ਇਹਨਾਂ ਹਕੂਮਤਾਂ ਨੇ ਸਿੱਖ ਕੌਮ ਨੂੰ, ਜਦੋਂ ਤੇ ਸਿੱਖ ਕੌਮ ਆਕਸੀਜਨ ਦੇ ਲੰਗਰ ਲਾਉਂਦੀ ਹੈ, ਵੱਡੀਆਂ ਸੇਵਾਵਾਂ ਨਿਭਾਉਂਦੀ ਹੈ, ਉਦਣ ਤੇ ਜਿਹੜਾ ਸਰਕਾਰੀ ਮੀਡੀਆ ਹੈ ਮੂੰਹ ਤੇ ਚੁੱਪ ਵੱਟ ਲੈਂਦਾ ਹੈ, ਤੇ ਜਿੱਦਣ ਇਹ ਸਿੱਖ ਕੌਮ ਆਪਣੇ ਵਾਸਤੇ ਨਹੀਂ, ਇਹ ਵੀ ਮੈਂ ਇਸ ਸਟੇਜ ਤੋਂ ਕਹਿ ਦਿਆਂ, ਖਾਲਸੇ ਨੇ ਕਦੇ ਆਪਣੇ ਵਾਸਤੇ ਨਹੀਂ ਕੁਛ ਮੰਗਿਆ,
ਕਦੇ ਖਾਲਸਾ ਤੁਹਾਨੂੰ ਆਪਣੇ ਵਾਸਤੇ ਸਿਰਫ ਆਪਣੀ ਕੌਮ ਵਾਸਤੇ ਮੰਗਦਾ ਹੋਇਆ ਨਜ਼ਰ ਨਹੀਂ ਆਵੇਗਾ। ਖਾਲਸਾ ਜਦੋਂ ਵੀ ਮੰਗਦਾ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਦੇ ਖਾਲਸੇ ਨੇ ਹਮੇਸ਼ਾ ਸਰਬੱਤ ਦਾ ਭਲਾ ਮੰਗਿਆ ਹੈ। ਕਿੱਡੀ ਵੱਡੀ ਚੀਜ਼ ਹੈ। ਦੇਖੋ ਸਾਨੂੰ ਕਿਸੇ ਦੇ ਨਾਲ ਕੋਈ ਵਿਰੋਧ ਨਹੀਂ ਹੈ। ਮੁਸਲਮਾਨ ਭਾਈਚਾਰਾ ਵੀ ਸਾਡਾ ਹੈ, ਸਨਾਤਨੀ ਭਾਈਚਾਰਾ ਵੀ ਸਾਡਾ ਹੈ, ਜੈਨ ਬੋਧ ਈਸਾਈ ਸਾਰਿਆਂ ਦੇ ਵਿੱਚ ਇੱਕੋ ਜੋਤ ਹੈ। ਖਾਲਸੇ ਨੇ ਇੱਕੋ ਉਪਦੇਸ਼ ਪਰਮਾਤਮਾ ਦਾ ਸੰਸਾਰ ਦੇ ਵਿੱਚ ਰੱਖਿਆ ਹੈ। ਖਾਲਸਾ ਸਾਰਿਆਂ ਨੂੰ ਇੱਕੋ ਦ੍ਰਿਸ਼ਟੀ ਦੇ ਨਾਲ ਦੇਖਦਾ ਹੈ। ਲੰਗਰ ਦੇ ਵਿੱਚ, ਪੰਗਤ ਦੇ ਵਿੱਚ ਕੋਈ ਜਾਤ ਨਹੀਂ ਪੁੱਛਦਾ, ਕੋਈ ਕਿਸੇ ਦਾ ਧਰਮ ਨਹੀਂ ਪੁੱਛਦਾ, ਕੋਈ ਕਿਸੇ ਦਾ ਫਿਰਕਾ ਨਹੀਂ ਪੁੱਛਦਾ। ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਿਧਾਂਤ ਹੈ। ਵਾਹਿਦ ਸੰਸਾਰ ਦੇ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕੋ ਇੱਕ ਐਸੇ ਗ੍ਰੰਥ ਹਨ, ਗੁਰੂ ਹਨ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਮਨੁੱਖਤਾ ਦੀ ਝਲਕ ਮਿਲਦੀ ਹੈ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਪਰਮਾਤਮਾ ਦੀ ਝਲਕ ਮਿਲਦੀ ਹੈ, ਜਿਨ੍ਹਾਂ ਦੇ ਵਿੱਚੋਂ ਉਪਦੇਸ਼ ਲੈ ਕੇ ਤੇ ਕੋਈ ਵੀ ਮਨੁੱਖ ਮਨੁੱਖ ਨਾ ਹੋ ਕਰਕੇ ਦੇਵ ਰੂਪ ਹੋ ਜਾਂਦਾ ਹੈ। ਬਲਿਹਾਰੀ ਗੁਰ ਆਪਣੇ ਦਿਓਹਾਰੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਅਨੇਕਾਂ ਐਸੇ ਗੁਰਮੁਖ ਪਿਆਰੇ ਤੁਹਾਨੂੰ ਨਜ਼ਰ ਆਉਣਗੇ ਜਿਨ੍ਹਾਂ ਦਾ ਜੀਵਨ ਗੁਰਮਤ ਨੇ ਬਦਲ ਦਿੱਤਾ, ਜਿਨ੍ਹਾਂ ਦਾ ਜੀਵਨ ਗੁਰਬਾਣੀ ਨੇ ਬਦਲ ਦਿੱਤਾ, ਜਿਨ੍ਹਾਂ ਨੇ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਸਮਝਿਆ, ਵਿਚਾਰਿਆ ਤੇ ਉਹਨਾਂ ਨੇ ਕਿਹਾ ਵੀ ਹੁਣ ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ, ਹੁਣ ਹੋਰ ਕਿਸੇ ਦਰ ਤੋਂ ਮੰਗਣ ਦੀ ਲੋੜ ਨਹੀਂ ਹੈ, ਹੁਣ ਹੋਰ ਕਿਸੇ ਦਰ ਤੇ ਝੁਕਣ ਦੀ ਲੋੜ ਨਹੀਂ ਹੈ, ਕਿਉਂਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਤੇ ਗੁਰੂ ਨਾਨਕ ਸਾਰਿਆਂ ਦੇ ਸਾਂਝੇ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੀ ਮਨੁੱਖਤਾ ਦਾ ਸਾਂਝਾ ਹੈ, ਕਿਸੇ ਦਾ ਦਾਵਾ ਨਹੀਂ ਹੈ। ਕੋਈ ਇਹ ਨਹੀਂ ਕਹਿ ਸਕਦਾ ਕਿ ਸਿਰਫ ਮੇਰਾ ਹੈ, ਉਹ ਸਾਰਿਆਂ ਦਾ ਸਾਂਝਾ ਹੈ। ਬਾਬਾ ਨਾਨਕ ਸ਼ਾਹ ਫਕੀਰ, ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ, ਘਰ ਘਰ ਬਾਬਾ ਗਾਵੀਐ ਬੱਜਣ ਤਾਲ ਮਿਰਦੰਗ ਰਬਾਬਾ। ਗੁਰੂ ਨਾਨਕ ਸਾਹਿਬ ਜੀ ਨੂੰ ਜਿਸ ਨੇ ਵੀ ਗਾਇਆ ਹੈ, ਜਿਸ ਨੇ ਵੀ ਸੁਣਿਆ ਹੈ, ਉਸਦੀ ਕਲਿਆਣ ਹੋਈ ਹੈ, ਉਸਦਾ ਭਲਾ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਰਹਿਬਰ ਹਨ ਸਾਰੀ ਦੁਨੀਆਂ ਦੇ ਵਿੱਚ। ਅੱਜ ਅਸੀਂ ਪੰਜਾਬ ਤੋਂ ਹਰਿਆਣੇ ਤੋਂ ਬਾਹਰ ਜਦੋਂ ਵਿਚਰਦੇ ਹਾਂ ਤੇ ਅਨੇਕਾਂ ਹੀ ਐਸੀਆਂ ਰੂਹਾਂ ਸਾਨੂੰ ਦੇਖਣ ਨੂੰ ਮਿਲਦੀਆਂ ਹਨ ਜਿਨ੍ਹਾਂ ਦੇ ਉੱਤੇ ਗੁਰੂ ਦੀ ਕਿਰਪਾ ਹੋਈ ਤੇ ਉਹਨਾਂ ਨੇ ਉਹ ਸਵਰੂਪ ਧਾਰਨ ਕੀਤਾ ਜਿਹਨੂੰ ਅਸੀਂ ਸਿੱਖੀ ਸਵਰੂਪ ਕਹਿੰਦੇ ਹਾਂ। ਭਾਈ ਸਾਹਿਬ ਜੀ ਸ਼ਬਦ ਗਾਇਨ ਕਰਕੇ ਗਏ ਸਨ, ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ। ਸਨਾਤਨ ਦੇ ਸਵਰੂਪ ਨੂੰ ਕਿਸ ਨੇ ਵਿਗਾੜਿਆ ਹੈ? ਸਨਾਤਨ ਦਾ ਜੋ ਸਵਰੂਪ ਹੈ, ਭਗਵਾਨ ਕ੍ਰਿਸ਼ਨ ਦੇ ਸਿਰ ਤੇ ਬੜੇ ਲੰਮੇ ਕੇਸ ਹਨ, ਉਹਨਾਂ ਦੇ ਚਿਹਰੇ ਤੇ ਕੇਸ ਹਨ, ਉਹ ਕੇਸਾਧਾਰੀ ਹਨ, ਇਸੇ ਕਰਕੇ ਉਹਨਾਂ ਨੂੰ ਕੇਸ਼ਵ ਕਿਹਾ ਜਾਂਦਾ ਹੈ, ਕੇਸ਼ਵ ਹਨ ਉਹ। ਤੇ ਭਗਤ ਨਾਮਦੇਵ ਜੀ ਇੱਕ ਵਾਰੀ ਮਥੁਰਾ ਦੇ ਵਿੱਚ ਗਏ, ਮਥੁਰਾ ਦੇ ਵਿੱਚ ਜਦੋਂ ਗਏ ਉਦੋਂ ਮੁਗਲਾਂ ਦਾ ਰਾਜ ਸੀ, ਕਲਯੁੱਗ ਦਾ ਸਮਾਂ ਆ ਚੁੱਕਾ ਸੀ। ਹੁਣ ਮੁਗਲਾਂ ਦੇ ਰਾਜ ਵਿੱਚ ਮਨੂਵਾਦ ਨੇ ਭਗਵਾਨ ਕ੍ਰਿਸ਼ਨ ਜੀ ਨੂੰ ਤੇ ਮੂਰਤੀ ਬਣਾ ਕੇ ਮੰਦਰ ਦੇ ਵਿੱਚ ਬਿਠਾ ਦਿੱਤਾ ਹੈ, ਸਿਰਫ ਆਪਣੀ ਰੋਜ਼ੀ ਰੋਟੀ ਚਲਾਉਣ ਦੇ ਵਾਸਤੇ। ਤੇ ਮੁਗਲਾਂ ਨੇ ਆ ਕੇ ਇਸ ਦੇਸ਼ ਦੇ ਉੱਤੇ ਕਬਜ਼ਾ ਕਰ ਲਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ 700 ਸਾਲ ਦੇ ਕਰੀਬ ਮੁਗਲ ਰਾਜ ਇਸ ਦੇਸ਼ ਦੇ ਵਿੱਚ ਰਿਹਾ ਹੈ, ਮੁਗਲ ਰਾਜ। ਤੇ ਜਦੋਂ ਮੁਗਲ ਰਾਜ ਦਾ ਸ਼ਿਖਰ ਸੀ, ਜਦੋਂ 24 ਇੱਕ ਇੱਕ ਮਣ ਜਿਹੜੇ ਜਨੇਊ ਉਤਾਰ ਕਰਕੇ ਔਰੰਗਜ਼ੇਬ ਜਿਹੜਾ ਹੈ ਤੇ ਉਹ ਭੋਜਨ ਛਕਦਾ ਸੀ, ਉਸ ਸਮੇਂ ਫਿਰ ਇਸ ਦੇਸ਼ ਦੀ ਆਵਾਮ ਨੇ, ਕਸ਼ਮੀਰ ਤੋਂ ਪੰਡਿਤਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਪੱਲਾ ਪਕੜਿਆ ਹੈ, ਉਹਨਾਂ ਦੇ ਅੱਗੇ ਫਰਿਆਦ ਕੀਤੀ ਕਿ ਬਾਹ ਹਮਾਰੀ ਪਕੜੀ ਹੈ ਹਰ ਗੋਬਿੰਦ ਕੇ ਨੰਦ, ਗੁਰੂ ਹਰਗੋਬਿੰਦ ਸਾਹਿਬ ਹੁਣ ਸਾਡੀ ਬਾਂਹ ਪਕੜੋ।
ਹੁਣ ਤੁਹਾਡਾ ਰਾਜ ਹੈ। ਸੋ ਭਗਵਾਨ ਕ੍ਰਿਸ਼ਨ ਜੀ ਦਾ ਮਥੁਰਾ ਨਗਰੀ ਦੇ ਵਿੱਚ ਭਗਤ ਨਾਮਦੇਵ ਜੀ ਚਲੇ ਗਏ, ਉੱਥੇ ਮੁਗਲਾਂ ਦਾ ਰਾਜ ਸੀ ਤੇ ਭਗਤ ਨਾਮਦੇਵ ਮਸਤਾਨੇ ਜਿਹੇ ਹੋਏ ਫਿਰ ਰਹੇ ਸਨ ਤੇ ਇੱਕ ਮੁਗਲ ਨੇ ਇੱਕ ਤੁਰਕ ਨੇ ਦੇਖਿਆ ਵੀ ਆਹ ਬੰਦਾ ਬੜਾ ਭੋਲਾ ਭਾਲਾ ਹੈ। ਉਹਨਾਂ ਦੇ ਸਿਰ ਦੇ ਉੱਤੇ ਆਪਣੀ ਭਾਰੀ ਪੰਡ ਸਮਾਨ ਦੀ ਰੱਖ ਦਿੱਤੀ, ਕਿਉਂਕਿ ਗੁਲਾਮ ਸੀ ਭਾਰਤ, ਜਿਹਦੇ ਤੋਂ ਜਿਹੜਾ ਮਰਜ਼ੀ ਉਹ ਕੰਮ ਲੈ ਲਿਆ ਕਰਦੇ ਸਨ। ਤੇ ਭਗਤ ਨਾਮਦੇਵ ਜੀ ਦੇ ਸਿਰ ਤੇ ਭਾਰੀ ਜੀ ਪੰਡ ਰੱਖ ਕੇ ਉਹ ਜਿਹੜਾ ਪਠਾਨ ਹੈ ਕਹਿੰਦਾ ਬਾਈ ਤੁਰ ਮੇਰੇ ਘਰ ਲੈ ਕੇ ਚੱਲ, ਨਹੀਂ ਤੇ ਤੈਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਣਗੇ। ਤੇ ਪਰਮੇਸ਼ਵਰ ਦੇ ਪਿਆਰੇ ਤੇ ਮਸਤਾਨੇ ਹੋਇਆ ਕਰਦੇ ਹਨ ਭੋਲੇ ਭਾ, ਉਹਨਾਂ ਨੇ ਉੱਥੇ ਇਹ ਸ਼ਬਦ ਗਾਇਨ ਕੀਤਾ, ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਕਬਰੀ, ਨਿੱਕੀ ਤੇਰੀ ਬੇਗਾਰੀ ਆਲੇ ਤੇਰਾ ਨਾਂ। ਕਿਹ ਆਲੇ ਖਾਨ ਜੀ, ਤੁਸੀਂ ਤੇ ਮੈਨੂੰ ਮੇਰਾ ਮੁਕੰਦ ਮੀਰ ਕ੍ਰਿਸ਼ਨ ਜੀ ਦਾ ਹੀ ਰੂਪ ਨਜ਼ਰ ਆ ਰਹੇ ਹੋ, ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ, ਨਾਮੇ ਕੇ ਸਵਾਮੀ ਕਾਹੇ ਕੇ ਮੰਗੋਲ। ਉਹ ਕਹਿੰਦੇ ਮੈਨੂੰ ਤੂੰ ਪਠਾਨ ਨਹੀਂ ਲੱਗਦਾ, ਮੈਨੂੰ ਤੇ ਮੇਰਾ ਭਗਵਾਨ ਹੀ ਨਜ਼ਰ ਆਉਂਦਾ ਹੈ। ਸੋ ਕਹਿਣ ਤੋਂ ਭਾਵ ਚਾਹੇ ਕ੍ਰਿਸ਼ਨ ਜੀ ਦੀ ਗੱਲ ਕਰੋ ਚਾਹੇ ਰਾਮ ਚੰਦਰ ਜੀ ਦੀ ਗੱਲ ਕਰੋ, ਸਾਰੇ ਕੇਸਾ ਧਾਰੀ ਹੋਏ ਹਨ, ਸਾਰਿਆਂ ਦੇ ਸਿਰ ਤੇ ਦਸਤਾਰ ਹੋਇਆ ਕਰਦੀ ਸੀ। ਦਸਤਾਰ ਨੇ ਆਪਣਾ ਸਵਰੂਪ ਸਮੇਂ ਦੇ ਨਾਲ ਜ਼ਰੂਰ ਬਦਲਿਆ ਹੈ। ਅੱਜ ਵੱਖ ਵੱਖ ਤਰ੍ਹਾਂ ਦੀ ਦਸਤਾਰ ਅਸੀਂ ਦੇਖਦੇ ਹਾਂ, ਕੋਈ ਦਸਤਾਰ ਹੈ, ਕੋਈ ਪੱਗ ਹੈ, ਕੋਈ ਦੁਮਾਲਾ ਹੈ, ਕੋਈ ਸਾਫਾ ਹੈ, ਲੇਕਿਨ ਸਿਰ ਸਾਰੇ ਹੀ ਢੱਕਿਆ ਕਰਦੇ ਸੀ ਵੱਖ ਵੱਖ ਤਰੀਕਿਆਂ ਦੇ ਨਾਲ। ਦੂਜੀ ਤੀਜੀ ਪੀੜ੍ਹੀ ਪਿਛਾਂ ਚਲੇ ਜਾਈਏ ਤੇ ਸਭ ਦੇ ਕੇਸ ਹੁੰਦੇ ਸਨ, ਸਾਰਿਆਂ ਦੇ ਸਿਰ ਤੇ ਮਾਤਾਵਾਂ ਭੈਣਾਂ ਬੀਬੀਆਂ ਸਾਡੀਆਂ ਕੇਸ ਸਿਰ ਢੱਕ ਕੇ ਚੱਲਣਾ ਜੋ ਹੈ ਉਹ ਅਦਬ ਦੀ ਨਿਸ਼ਾਨੀ ਹੋਇਆ ਕਰਦੀ ਹੈ। ਪਰ ਸਮਾਂ ਬਦਲਿਆ, ਮਨੁਵਾਦ ਨੇ ਸਨਾਤਨ ਦੇ ਵਿੱਚ ਐਸਾ ਪੈਰ ਪਾਇਆ ਕਿ ਮਨੁੱਖ ਦਾ ਸਵਰੂਪ ਹੀ ਬਦਲ ਦਿੱਤਾ। ਉਸੇ ਸਨਾਤਨ ਦੇ ਵਿੱਚ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਆਮਦ ਹੋਈ ਤੇ ਗੁਰੂ ਨਾਨਕ ਸਾਹਿਬ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇੱਕ ਵਾਰ ਫਿਰ ਮਨੁੱਖਤਾ ਦੇ ਵਿਗੜੇ ਹੋਏ ਸਵਰੂਪ ਨੂੰ ਸਵਾਰ ਕੇ ਰੱਖ ਦਿੱਤਾ, ਸਵਾਰ ਕੇ ਰੱਖ ਦਿੱਤਾ ਗੁਰੂ ਨਾਨਕ ਸਾਹਿਬ ਜੀ ਨੇ। ਸਾਨੂੰ ਉਹ ਰਹਿਣੀ, ਉਹ ਬਹਿਣੀ, ਉਹ ਜੀਵਨ ਜਾਚ ਦਿੱਤੀ ਹੈ। ਜਿਸ ਰਹਿਣੀ ਬਹਿਣੀ ਜੀਵਨ ਜਾਚ ਦਾ ਧਾਰਨੀ ਹੋ ਕੇ ਕੋਈ ਵੀ ਮਨੁੱਖ ਆਪਣੇ ਜੀਵਨ ਆਤਮਕ ਆਨੰਦ ਨੂੰ ਲੈ ਸਕਦਾ ਹੈ। ਇਹ ਵਡਿਆਈ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਇਹ ਵਡਿਆਈ ਹੈ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਸੋ ਕਹਿਣ ਤੋਂ ਭਾਵ ਅੱਜ ਦੇਖੋ ਇਸ ਹੁਕਮਰਾਨਾਂ ਨੇ, ਇਹਨਾਂ ਮਨੁਵਾਦੀ ਹਕੂਮਤਾਂ ਨੇ ਅੱਜ ਸਨਾਤਨ ਦੇ ਵਿੱਚ, ਸਿੱਖੀ ਦੇ ਵਿੱਚ, ਇਸਲਾਮ ਦੇ ਵਿੱਚ ਝਗੜੇ ਖੜੇ ਕਰ ਦਿੱਤੇ ਹਨ। ਅੱਜ ਮੰਦਰ ਵਾਲਾ ਮਸਜਿਦ ਨੂੰ ਦੇਖ ਕੇ ਰਾਜ਼ੀ ਨਹੀਂ ਹੈ, ਮਸਜਿਦ ਵਾਲਾ ਗੁਰੂ ਘਰ ਨੂੰ ਦੇਖ ਕੇ ਬਰਦਾਸ਼ਤ ਨਹੀਂ ਕਰਦਾ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਸਾਰਿਆਂ ਦੇ ਘਰਾਂ ਵਿੱਚ, ਸਾਰਿਆਂ ਦੇ ਦਿਲਾਂ ਵਿੱਚ, ਸਾਰਿਆਂ ਦੇ ਮਨਾਂ ਵਿੱਚ ਇੱਕੋ ਜੋਤ ਵੱਸਦੀ ਹੈ। ਕੋਈ ਨਹੀਂ ਕਹਿ ਸਕਦਾ ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਉਹ ਇੱਕੋ ਹੈ ਤੇ ਉਹ ਸਾਰਿਆਂ ਤੋਂ ਵੱਡਾ ਹੈ। ਉਹਨੂੰ ਰਾਮ ਕਹਿ ਲਵੋ, ਉਹਨੂੰ ਕ੍ਰਿਸ਼ਨ ਕਹਿ ਲਵੋ, ਉਹਨੂੰ ਵਾਹਿਗੁਰੂ ਕਹਿ ਲਵੋ, ਉਹਨੂੰ ਖੁਦਾ ਕਹਿ ਲਵੋ, ਸਾਰਿਆਂ ਦੇ ਵਿੱਚ ਇੱਕੋ ਜੋਤ ਹੈ। ਸਭ ਮਹਿ ਜੋਤ, ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਸੋ ਇਸ ਅੰਦੋਲਨ ਨੇ, ਇਸ ਸੰਗਰਾਮ ਨੇ ਦੁਨੀਆਂ ਦੇ ਸਾਹਮਣੇ ਜਿੱਥੇ ਇੱਕ ਵੱਡੀ ਮਿਸਾਲ ਕਾਇਮ ਕੀਤੀ ਹੈ ਹਕੂਮਤ ਦੇ ਸਾਹਮਣੇ, ਉੱਥੇ ਇੱਕ ਭਾਈਚਾਰਕ ਦੀ ਵੱਡੀ ਮਿਸਾਲ ਸਾਨੂੰ ਦੇਖਣ ਨੂੰ ਮਿਲਦੀ ਹੈ। ਇਸ ਅੰਦੋਲਨ ਦੇ ਵਿੱਚ ਹਰ ਜਾਤੀ ਦਾ, ਹਰ ਧਰਮ ਦਾ, ਹਰ ਵਰਗ ਦਾ, ਛੋਟਾ ਵੱਡਾ, ਬੱਚਾ ਬਜ਼ੁਰਗ, ਅਮੀਰ ਗਰੀਬ, ਹਰ ਕੋਈ ਆਪਣੀ ਤਨਦੇਹੀ ਦੇ ਨਾਲ ਇਸ ਜ਼ਾਲਮ ਮਨੁਵਾਦੀ ਹੰਕਾਰੀ ਹਕੂਮਤ ਦੇ ਨਾਲ ਟਕਰਾਉਣ ਦੇ ਵਾਸਤੇ ਖੜਾ ਸਾਨੂੰ ਨਜ਼ਰ ਆਉਂਦਾ ਹੈ। ਸੋ ਸਤਿਗੁਰ ਕਿਰਪਾ ਕਰਨ, ਇਹ ਭਾਈਚਾਰਕ ਸਾਂਝ ਨੂੰ ਅਸੀਂ ਹੋਰ ਮਜ਼ਬੂਤ ਕਰਨਾ ਹੈ, ਸਿਰਫ ਇਹਨੂੰ ਇਸ ਅੰਦੋਲਨ ਤੱਕ ਨਹੀਂ ਰੱਖਣਾ, ਕਿਉਂਕਿ ਇਸ ਅੰਦੋਲਨ ਤੋਂ ਬਾਅਦ ਵੀ ਇਹ ਭਾਈਚਾਰਕ ਸਾਂਝ ਸਾਡੀ ਸਾਡੇ ਪਿੰਡਾਂ ਦੇ ਵਿੱਚ ਬਣਨੀ ਚਾਹੀਦੀ ਹੈ, ਸਾਡੇ ਮੁਹੱਲਿਆਂ ਦੇ ਵਿੱਚ ਬਣਨੀ ਚਾਹੀਦੀ ਹੈ, ਸਾਡੇ ਸ਼ਹਿਰਾਂ ਦੇ ਵਿੱਚ ਬਣਨੀ ਚਾਹੀਦੀ ਹੈ, ਤਾਂ ਕਿ ਫਿਰ ਕੋਈ ਇਹੋ ਜਿਹਾ ਜ਼ਾਲਮ ਹੁਕਮਰਾਨ ਆ ਕੇ ਤੇ ਸਾਡੇ ਹੱਕਾਂ ਦੇ ਉੱਤੇ ਡਾਕਾ ਨਾ ਮਾਰ ਸਕੇ। ਜਦੋਂ ਵੀ ਕਿਤੇ ਕੋਈ ਹੁਕਮਰਾਨ ਜ਼ਾਲਮ ਹੋਵੇ ਤੇ ਅਸੀਂ ਸਾਰੇ ਇੱਕ ਮਨੁੱਖਤਾ ਦਾ ਟੀਚਾ ਲੈ ਕੇ, ਇੱਕ ਇਨਸਾਨੀਅਤ ਦਾ ਟੀਚਾ ਲੈ ਕੇ, ਇੱਕ ਇਨਸਾਫ ਦਾ ਟੀਚਾ ਲੈ ਕੇ ਉਹਦੇ ਖਿਲਾਫ ਜਿਹੜਾ ਹੈ ਉਹ ਇੱਕ ਜੁੱਟ ਹੋ ਕੇ, ਇੱਕ ਮੁੱਠ ਹੋ ਕੇ ਤੇ ਉਹਦਾ ਮੁਕਾਬਲਾ ਕਰੀਏ। ਇਹ ਅਸੀਂ ਸਾਰਿਆਂ ਨੂੰ
ਆਪਣੇ ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਮੈਸੇਜ ਦੇਣਾ ਹੈ ਕਿਉਂਕਿ ਜੇ ਅਸੀਂ ਅੱਜ ਵਿਖਰ ਗਏ ਵੱਖੋ ਵੱਖ ਹੋ ਗਏ ਤੇ ਇਹ ਜ਼ਾਲਮ ਹੁਕਮਰਾਨ ਸਾਨੂੰ ਇਸੇ ਤਰ੍ਹਾਂ ਲਤਾੜਦੇ ਰਹਿਣਗੇ ਦਬਾਉਂਦੇ ਰਹਿਣਗੇ ਜ਼ੁਲਮ ਕਰਦੇ ਰਹਿਣਗੇ ਹੁਕਮਰਾਨ ਇਹੋ ਜਿਹੇ ਕਦੇ ਵੀ ਕਿਸੇ ਇੱਕ ਫਿਰਕੇ ਦੇ ਨਹੀਂ ਹੁੰਦੇ ਇਹ ਭੁਲੇਖਾ ਪਾਇਆ ਜਾਂਦਾ ਹੈ ਵੀ ਇਹ ਸ਼ਾਇਦ ਹਿੰਦੂਆਂ ਦੇ ਹਨ ਜਾਂ ਸਨਾਤਨ ਦੇ ਹਨ ਇਹ ਕਿਸੇ ਦੇ ਵੀ ਨਹੀਂ ਹਨ ਇਹਨਾਂ ਨੇ ਸਾਰਿਆਂ ਨੂੰ ਦੁਖੀ ਕੀਤਾ ਹੋਇਆ ਹੈ ਸੋ ਇਸ ਭਾਈਚਾਰਕ ਸਾਂਝ ਨੂੰ ਅਸੀਂ ਬਣਾ ਕੇ ਰੱਖਣਾ ਹੈ ਜਿੱਥੇ ਪੰਜਾਬ ਤੋਂ ਵੱਡੀ ਗਿਣਤੀ ਵਿੱਚ ਗੁਰਮੁਖ ਪਿਆਰੇ ਸਿੱਖ ਸਹਿਬਾਨ ਇੱਥੇ ਆਉਂਦੇ ਹਨ ਉਸੇ ਤਰ੍ਹਾਂ ਹਰਿਆਣੇ ਤੋਂ ਵੀ ਸਾਡੇ ਵੀਰ ਸਾਡੀਆਂ ਮਾਤਾਵਾਂ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਵੱਡੀ ਗਿਣਤੀ ਵਿੱਚ ਤੁਸੀਂ ਦੇਖੋ ਇੱਥੋਂ ਕਿਲੋਮੀਟਰ 20 ਕਿਲੋਮੀਟਰ ਤੱਕ ਪਿੱਛੇ ਨੂੰ ਅੱਜ ਵੀ ਟਰਾਲੀਆਂ ਦੇ ਵਿੱਚ ਸਾਡੇ ਹਰਿਆਣੇ ਤੋਂ ਬਜ਼ੁਰਗ ਨੌਜਵਾਨ ਸਾਡੀਆਂ ਮਾਤਾਵਾਂ ਭੈਣਾਂ ਉਸੇ ਤਰ੍ਹਾਂ ਯੂਪੀ ਤੋਂ ਬਿਹਾਰ ਤੋਂ ਕੇਰਲਾ ਤੋਂ ਤਮਿਲਨਾਡੂ ਤੋਂ ਸਾਰੇ ਦੇਸ਼ ਦੇ ਵਿੱਚ ਇਸ ਅੰਦੋਲਨ ਨੇ ਇੱਕ ਜਾਗਰਤੀ ਪੈਦਾ ਕੀਤੀ ਹੋਈ ਹੈ ਇਸ ਜਾਗਰਤੀ ਨੂੰ ਬਣਾ ਕੇ ਰੱਖਣ ਦੀ ਤੇ ਸੰਭਾਲਣ ਦੀ ਜ਼ਰੂਰਤ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਸਤਿਗੁਰ ਦੇ ਚਰਨਾਂ ਦੇ ਵਿੱਚ ਵੀ ਸਤਿਗੁਰ ਕਿਰਪਾ ਕਰਨਗੇ ਇਸ ਮੋਰਚੇ ਦੀ ਜਿੱਤ ਹੋਵੇਗੀ ਮੈਂ ਆਪ ਜੀ ਦੇ ਨਾਲ ਇੱਥੇ ਹੀ ਆਪਣੇ ਸ਼ਬਦਾਂ ਨੂੰ ਸੰਕੋਚਦਾ ਹੋਇਆ ਇੱਕ ਨਾਰਾ ਲਗਾਵਾਂਗਾ ਤੇ ਆਪ ਸਾਰਿਆਂ ਨੇ ਉਹਦੇ ਵਿੱਚ ਆਪਣੀ ਹਾਜ਼ਰੀ ਲਗਾਉਣੀ ਹੈ ਕਿਸਾਨ ਮਜ਼ਦੂਰ ਏਕਤਾ ਸੰਯੁਕਤ ਕਿਸਾਨ ਮੋਰਚਾ ਸਾਡੇ ਹੱਕ ਆਪਣੇ ਹੱਕ ਲੈ ਕੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ